बरनाला दे विच दोहरा कतलकांड सामने आया जिथे कुछ अनपछाते लोगों ने घर अंदर वड़ के मां ते धी नूं तेजधार हथियारां दे नाल वड़ दिता ते एक व्यक्ति नूं बुरी तरह जख्मी कर दिता। खबर दे सामने आउंदिया ही पिंड दे विच सहम दा माहौल है। जानकारी मुताबक राजदीप सिंह अपने सोहरे घर पिंड सेखां विच घर जवाई बन के रह रहा सी। बीती रात अनपछाते लोगों ने घर विच वड़ के सारे परिवार ते जानलेवा हमला कर दिता। इस हमले दौरान उसकी सास हरबंस कौर अते पत्नी परमजीत कौर का कतल कर दिता गया ते उसनू गंभीर रूप विच जख्मी किया गया। जख्मी राजदीप ने वारदात बारे दूजे पिंड अपनी माता नू फोन ते सूचित किया, जिस तों बाद राजदीप के परिवार ने गुआंढियों नू मौके ते पुजन लई कहा। खबर मिलदिया ही गुआंढी कंधा टप के घर के अंदर दाखिल होए ते हालात वेख के दंग रह गए। घर विच मौजूद दोहां ही औरतां दी मौत हो चुकी सी ते जख्मी राजदीप सिंह नू बरनाला दे सरकारी हस्पताल दाखल करवाया गया। हैरानी दी गल इह है कि हमलावर वारदात तों बाद घर विच लगे हुए सीसीटीवी कैमरे ते डीवीआर भी नाल ही लै गए। फिलहाल बरनाला पुलिस इस सारे मामले की गंभीरता दे नाल जांच कर रही है। इहदी अज अर्ली मॉर्निंग सानूं इक इनफॉर्मेशन आई सी कि पिंड सेखा थाणा सदर बरनाला दे विच दो औरतां दे कतल ते लुटपाट दी जिहड़ी इक घटना कल रात वापरी है, जो असी मौके ते पहुंचे हां, जो इत्थे आके सानूं पता लग्गिया कि एक इत्थे सेखा पिंड दे विच परिवार है जिहदे विच दो औरतां रहिंदियां सी, जिहदे विच हरबंस कौर उमर करीब 70 साल, उन्हां दी बेटी परमजीत कौर उमर करीब 35 साल ते परमजीत कौर दा हसबेंड जिहड़ा राजवीर सिंह वासी रूड़े के कलां, ओह वी इन्हां दे घरे बतौर जवाई रहिंदा सी। इन्हां दे रात कल हमला अणपछाते बंदिआं वल्लों तेजधार हथियारां नाल कीता गया ते लुट दी घटना नूं अंजाम दित्ता गया, जिहदे विच हरबंस कौर ते उहदी बेटी परमजीत कौर दी जिहड़ी है मौत हो गई है ते राजवीर सिंह जिहड़ा है उह गंभीर जख्मी होया, उहनूं सिविल हस्पताल बरनाला दाखिल कराया गया। जो राजवीर सिंह है उहदे दस्सण मुताबक जिहड़ा कल रात करीब 7-8 अणपछाते बंदिआं वल्लों जिन्हां दे मूँह ढके होए सी तेजधार हथियारां नाल घर दे उत्ते हमला करके इन्हां नूं जख्मी करके ते दोनों मां धी दा कतल करके, जिहड़े उहनां दे लॉकर सीगे ते अलमारियां सीगियां उहदे विच कुछ गहने सी जिहड़े वख-वख थावां ते रखे होए उन्हां नूं लै के जिहड़े आ उह फरार हो गए ने। इन्हां दा जिहड़ा आप दे घरे कैमरे लगे हुए सी सीसीटीवी कैमरे, बट जिहड़े लोकां ने जिन्हां ने वारदात कीती आ उहनां वल्लों डीवीआर जिहड़ा उह लै गए ने। आपां जिहड़े आले दुआले दे जिहड़े सीसीटीवी लगे हुए ने उहनां दे उत्ते चैक कर रहे हां, जल्दी मुजरमां नूं जिहड़ा काबू कर लिया जाएगा। लगे हुए ने, साडी सारियां टीमां बना दित्तियां ने वख-वख थावां ते जिहड़ियां चैकिंग कर रहियां ने, साडे सारे SHO मौके ते आ गए ने, सीनियर अफसर भी पहुंच गए ने ते जल्दी इस नूं ट्रेस कर लिया जाएगा। उहदे हालात किवें जी राजदीप दे? राजदीप दे सट्टां हैगियां ने, डूंघियां सट्टां ने, शार्प सट्टां ने, बट खतरे तों बाहर है। ਕੀ ਨਾਮ ਤੁਹਾਡਾ? ਮੈਂ ਜੀਤਾ ਸਰਪੰਚ ਸੁਰਜੀਤ ਸਿੰਘ ਜੀ। ਸਰਪੰਚ ਇਹ ਪਰਿਵਾਰ ਕੀ ਨਾਮ ਸੀ, ਕਿੰਨੇ ਜਣੇ ਰਹਿੰਦੇ ਸੀ ਪਰਿਵਾਰ? ਤਿੰਨ ਮੈਂਬਰ ਰਹਿੰਦੇ ਨੇ ਜੀ, ਸੱਚ ਮੁੰਡੇ ਦੀ ਇੱਕ ਕੁੜੀ ਆ, ਇੱਕ ਭਰਾਵਾਂ ਰਹਿੰਦਾ ਸੀ ਜੀ। ਕਿਸ ਤਰ੍ਹਾਂ ਦਾ ਪਰਿਵਾਰ ਸੀ, ਕੀ ਗੱਲ? ਵਧੀਆ ਪਰਿਵਾਰ ਆ ਜੀ। ਕੀ ਪਤਾ ਲੱਗਿਆ ਮੇਰੇ ਕੋਲ ਤਾਂ ਰੂੜੇ ਕਾ ਤੋਂ ਆਏ ਸੀ ਜੀ ਘਰ ਆਪਣੇ, ਮੈਂ ਫਿਰ ਉਹਨਾਂ ਨਾਲ ਆਇਆ, ਫਿਰ ਨਾਲ ਆ ਕੇ ਅਸੀਂ ਆਹ ਮੁੰਡੇ ਨੂੰ ਕੰਧ ਟਪਾਇਆ, ਫਿਰ ਪਤਾ ਲੱਗੇ ਕੀ ਹੋਇਆ। ਪਤਾ ਕਿਵੇਂ ਲੱਗਿਆ ਜੀ? ਇਹ ਕੰਧ ਟੱਪ ਕੇ ਮੁੰਡਾ ਜਦੋਂ ਅੰਦਰ ਗਿਆ ਨਾ, ਇਹ ਕਹਿੰਦਾ ਜਦ ਮੈਂ ਆਏ ਨਹੀਂ, ਮੈਨੂੰ ਪਤਾ ਲੱਗਦਾ ਬੋਲਦਾ ਕੋਈ ਨਹੀਂ ਹੈਗਾ। ਫਿਰ ਅਸੀਂ ਉਹ ਜੰਦਾ ਬੰਦਾ ਗੇਟ ਦਾ ਜੀ, ਫਿਰ ਜੰਦਾ ਭੰਨ ਕੇ ਅਸੀਂ ਇੱਥੇ ਆਏ। ਕਿਸ ਤਰ੍ਹਾਂ ਦੇ ਲਾਸ਼ ਹੁੰਦੇ? ਲਾਸ਼ ਤਾਂ ਦੋਨੇ ਲਾਸ਼ਾਂ ਸੀ, ਤੀਜੇ ਪ੍ਰਾਹੁਣੇ ਨੂੰ ਅਸੀਂ ਚੱਕ ਕੇ ਦਾਖਲ ਕਰਾ ਦਿੱਤਾ। ਉਹਦੀ ਲਾਸ਼ ਕਿਵੇਂ? ਉਹ ਹਾਲਾਤ ਤਾਂ ਗੰਭੀਰ ਹੀ ਚੀਜ਼ ਸੀ। ਇੱਦਾਂ ਕਿਸ ਤਰ੍ਹਾਂ ਜ਼ਖਮ ਸੀ? ਹਾਂਜੀ, ਜ਼ਖਮ ਜ਼ਖਮ ਬਾਹਾਂ 'ਤੇ ਹੋਏ ਜੀ। ਤੇਜ਼ ਤਾਂ? ਹਾਂਜੀ ਹਾਂਜੀ, ਤੇਜ਼ ਧਾਰ ਨਾਲ। ਮੁੰਡਾ ਸੀ ਇਹਨਾਂ ਦਾ? ਪ੍ਰਾਹੁਣਾ ਜੀ, ਘਰ 'ਚ ਮਾਈ ਰਹਿੰਦਾ ਸੀ। ਇਹਨਾਂ ਦੀ ਪਹਿਲਾਂ ਵੀ ਦੋਸਤੀ ਹੈਗੀ, ਲੜਾਈ ਤੋਂ ਲੜਾਈ ਪਹਿਲਾਂ ਮਾੜਾ ਮੋਟਾ ਕਿਤੇ ਹੋਇਆ ਹੋਊਗਾ, ਆਪਾਂ ਕਹਿ ਨਹੀਂ ਸਕਦੇ ਜੀ ਪਿੰਡ 'ਚ। ਹਾਂ, ਜਿਹਨੇ ਕੋਈ ਇੰਨੀ ਲਾਂਚਾ ਚਾਹੀ ਨਹੀਂ ਸੀ। ਖੇਤੀ ਕਰਦਾ? ਇਹ ਖੇਤੀ ਖੇਤੀ ਕਰਦਾ, ਘਰ ਜਵਾਈ ਰਹਿੰਦਾ ਸੀ। ਘਰ ਕੈਮਰੇ ਨਹੀਂ ਲੱਗੇ ਹੋਏ ਸੀ? ਕੈਮਰੇ ਲੱਗੇ ਹੋਏ ਨੇ ਜੀ। ਫੁਟੇਜ ਵਗੈਰਾ ਕੋਈ ਨਹੀਂ? ਕੈਮਰੇ ਸਾਰਾ ਕੁਝ ਪਟਕੀ ਲੈ ਗਏ ਜੀ, ਵੀਡੀਓ ਸਾਰਾ ਕੁਝ ਲੈ ਗਏ ਨਾਲ ਜੀ। ਕੀ ਨਾਮ ਤੁਹਾਡਾ? ਗੁਰਜੀਤ ਜੀ। ਗੁਰਜੀਤ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਵੇਂ ਸ਼ੱਕ ਹੋਇਆ, ਤੁਸੀਂ ਕਿਵੇਂ ਆਏ, ਕਿਵੇਂ ਜਾਣਦੇ? ਮੈਨੂੰ ਇਹਦੀ ਮੰਮੀ ਦਾ ਫੋਨ ਆਇਆ ਜੀ 3:30 ਵਜੇ ਅਤੇ ਉਹਨਾਂ ਨੇ ਕਿਹਾ ਕਹਿੰਦਾ ਡੀਪੀ ਦੇ ਸੱਟਾਂ ਸੁੱਟਾਂ ਮਾਰੀਆਂ। ਹਾਂਜੀ, ਸੂਰਜ ਜ਼ਖਮੀ ਸੀ ਅੰਦਰ? ਹਾਂ, ਜਦੋਂ ਅਸੀਂ ਕੰਧ ਟੱਪ ਗਿਆ ਜਦੋਂ ਗੇਟ ਕੁੰਡਾ ਅੰਦਰੋਂ ਦੇਖਿਆ ਬਹੁਤ ਜ਼ਖਮੀ ਹੋਏ, ਬਹੁਤ ਬਾਹਲਾ ਹਾਲਾਤ ਮਾੜੇ ਸੀ। ਕੁੰਡਾ ਲੱਗਿਆ ਹੋਇਆ? ਨਾ, ਜਿੰਦਾ ਲੱਗਿਆ ਸੀ ਅੰਦਰੋਂ, ਅਸੀਂ ਅੰਦਰੋਂ ਜਿੰਦਾ ਬੰਨ ਕੇ, ਯਾਨੀ ਕਿ ਸਰਪੰਚ ਸਾਹਿਬ ਸਾਰੀ ਅਸੀਂ ਅੰਦਰ ਆਏ। ਜਦੋਂ ਹਾਲਾਤ ਦੇਖ ਕੇ ਬਹੁਤ ਆ ਕੇ ਦੇਖਿਆ ਕਿ ਸਾਰਾ ਉਹ ਹੋਇਆ ਪਿਆ। ਕੀ ਕਿਸ ਤਰ੍ਹਾਂ ਦਾ ਹਾਲਾਤ ਸੀ? ਬਹੁਤ ਖਤਰਨਾਕ ਸੀ।
ਦੇਖਿਆ ਨਹੀਂ ਗਿਆ ਸੀ। ਠੀਕ ਸੀ ਸਾਰੇ ਕਿ ਨਾ? ਸਾਰੇ ਠੀਕ ਨਹੀਂ ਸੀ, ਸਾਰਾ ਬੁਰਾ ਹਾਲ ਸੀ ਜਾਖਮੀ ਸੀ ਮਾਰੇ ਗਏ। ਕਿੰਨੇ ਦਿਨ ਦੱਸ ਹੋ ਗਏ? ਦੋ ਦਿਨ ਲਗਭਗ ਡੈਥੀ ਹੋ ਗਈ ਅਤੇ ਰਾਜਦੀਪ ਉਹ ਚੰਡ ਚੁੰਡ ਬਾਹਲੇ ਲੱਗੇ ਹੋਏ ਉਹ ਵੀ ਡੈਡੀ ਸੀ। ਕੌਣ ਕੌਣ ਹੈ ਜਿਹਨਾਂ ਦੀ? ਕਿੰਨੇ ਇਹ ਅਤੇ ਦੋ ਮੈਂ ਨਾ ਨਹੀਂ ਜਾਣਦਾ ਜੀ, ਅਤੇ ਇੱਕ ਉਹਦੀ ਮੰਮੀ ਸੀ, ਇੱਕ ਕੁੜੀ ਸੀ, ਇੱਕ ਰਾਜਦੀਪ ਸੀ। ਰਾਜਦੀਪ ਜ਼ਖਮੀ ਹੋ ਗਿਆ? ਹਾਂਜੀ ਹਾਂਜੀ। ਕੀ ਲੱਗਦਾ ਸੀ? ਉਹਨਾਂ ਜਮਾਈ ਲੱਗਦਾ ਸੀ, ਘਰ ਜਮਾਈ ਰਹਿੰਦਾ ਸੂਰੀ। ਇਹਨਾਂ ਦੀ ਪਹਿਲਾਂ ਕੋਈ ਇਸ ਤਰ੍ਹਾਂ ਕੋਈ ਇਸ 'ਤੇ ਲੱਗੀ ਗੱਲਬਾਤ, ਕੋਈ ਲੜਾਈ ਝਗੜਾ? ਨਾ ਜੀ, ਹੁਣ ਚਲੋ ਥੋੜ੍ਹੀ ਘਣੀ ਤਾਂ ਉਹ ਤਾਂ ਹੁੰਦੀ ਆ, ਉਹ ਇੰਨੀ ਨਹੀਂ ਹੈਗੀ ਸੀ। ਜੇ ਰਾਤ ਨੂੰ ਪਤਾ ਨਹੀਂ ਲੱਗਿਆ ਆਸੇ ਪਾਸੇ? ਰਾਤ ਆਸੇ ਪਾਸੇ ਕਿਸੇ ਨੂੰ ਪਤਾ ਲੱਗੇ? ਤੁਹਾਨੂੰ ਪਤਾ ਲੱਗੇ ਕਿ ਕਿਹਨੂੰ ਕਿੰਨੇ ਵਜੇ ਘਟਨਾ ਹੋਇਆ ਜੀ? ਆਏ ਨਾ ਜੀ, ਕੋਈ ਪਤਾ ਨਹੀਂ। ਕੈਮਰੇ ਲੱਗੇ? ਕੈਮਰੇ ਸਾਰਾ ਕੁਝ ਲੈ ਗਏ, ਫੱਟ ਗਏ। ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ? ਸਾਨੂੰ ਆ ਗਿਆ ਸੀ 1 ਵਜੇ ਆ ਗਏ। ਉਹਨਾਂ ਨੇ ਅੰਦਰੋਂ ਕੀਤਾ ਸੀ ਜ਼ਖਮੀ ਸੀ? ਕਿਵੇਂ ਜੀ? ਕਿਹਨੇ ਫੋਨ ਕੀਤਾ ਸੀ? ਫੋਨ ਉਹਦੀ ਮੰਮੀ ਦਾ ਆਇਆ ਸੀ, ਰਾਜਦੀਪ ਜੀ ਦਾ। ਉਹ ਕਿੱਦਾਂ ਰਹਿੰਦੇ? ਹਾਰੂੜੇ ਕਹਿੰਦੇ ਨੇ। ਅੱਛਾ, ਇਹ ਮੁੰਡਾ ਘਰ ਜਮਾਈ ਰਹਿੰਦਾ ਸੀ। ਇਹਨੇ ਪਤਾ ਨਹੀਂ ਫੋਨ ਕਰਿਆ ਸੀ, ਰਾਜਦੀਪ ਨੇ ਪਤਾ ਨਹੀਂ ਕਿਵੇਂ ਹੋ ਸਕਦਾ। ਇਹਨੇ ਪ੍ਰਾਹੁਣੇ ਨੂੰ ਫੋਨ ਕਰਿਆ, ਫਿਰ ਉਹਨਾਂ ਨੇ ਮੈਨੂੰ ਕਰਿਆ ਸੀ, ਮੰਮੀ ਨੇ ਕਹਿੰਦੀ ਉਹਨਾਂ ਦੀ ਸ਼ਰਟਾਂ ਸੁੱਟਾਂ ਮਾਰੇ ਕਿ ਤੁਸੀਂ ਦੇਖ ਕੇ ਆਓ। ਇਹਨੇ ਪ੍ਰਾਹੁਣੇ ਰਾਜਦੀਪ ਦੀ ਕੀ ਲਾਜ? ਉਹ ਤਾਂ ਉਹ ਸੀ, ਬਾਹਲਾ ਸੀਰੀਅਸ ਹੀ ਸੀ ਬੋਲਦਾ ਬੰਦ, ਉਹ ਸ਼ਾਇਦ ਬਰਨਾਲੇ ਲੱਗੇ। ਕੀ ਕਤਲ? ਬਹੁਤ ਵਧੀਆ ਪਰਿਵਾਰ ਆ ਜੀ। ਦੇਖ, ਸਾਡੇ ਗੁਆਂਢੀ ਨੇ ਨਾ, ਤਿੰਨ ਪਰਿਵਾਰ ਦੇ ਜੀ ਸੀ, ਅਤੇ ਹਰਵੰਸ਼ ਕੌਰ ਅਤੇ ਕੁੜੀ ਪਰਮਜੀਤ ਕੌਰ ਉਰਫ ਮਾਣੇ, ਅਤੇ ਮੁੰਡਾ ਜਿਹੜਾ ਰੂੜੇ ਕੇ ਕਲਾਂ ਦਾ ਉਹ ਰਾਜਦੀਪ ਸਿੰਘ। ਵਧੀਆ ਜੀ, ਠੀਕ ਆ। ਕੋਈ ਇਹਨਾਂ ਦਾ ਕਦੇ ਡਿਸਪੂਟ ਨਹੀਂ ਹੋਇਆ ਸੀ, ਅਤੇ ਤੜਕੇ ਸਾਨੂੰ ਲੋਕਾਂ ਨੇ ਸੁਨੇਹਾ ਲਾਇਆ ਆ ਕੇ ਸੀ ਸਾਡੇ ਆਉਂਦੇ ਨੇ ਨਾ ਮਟਰ ਹੋਇਆ ਉਹਨਾਂ ਦਾ, ਉਹਨੂੰ ਅਤੇ ਹਸਪਤਾਲ 'ਚ ਰੈਫਰ। ਕਿਉਂ ਸੀ? ਕਿਵੇਂ ਕੀ ਰਿਸ਼ਤਾ ਸੀ ਤੁਸੀਂ ਇਹਨਾਂ ਦਾ? ਆਪਸ 'ਚ ਆਪਸ ਤਾਂ ਜਿਹੜੀ ਕੁੜੀ ਦੀ ਮਾਂ ਸੀ ਦੋਨੇ, ਅਤੇ ਉਹਨਾਂ ਦੇ ਭਾਈ ਹੈ ਨਹੀਂ ਸੀ, ਇਹ ਰੂੜੇ ਕੇ ਵਾਲਾ ਉਹਦੇ ਸਾਡੇ ਜਮਾਈ ਘਰ ਰਹਿੰਦਾ ਸੀ। ਕਿਸ ਤਰ੍ਹਾਂ ਹਾਲਾਤ ਅੰਦਰ ਦੇਖੇ ਜੀ? ਅੰਦਰ ਹਾਲਾਤ ਬਹੁਤ ਮਾੜੇ ਨੇ, ਭੈੜੇ ਨੇ, ਦੇਖੇ ਨਹੀਂ ਜਾ ਰਹੇ, ਵੱਡੇ ਪਏ ਨੇ। ਠੀਕ ਹੈ ਨਾ, ਬਹੁਤ ਬੁਰਾ ਹਾਲ ਆ। ਕਿੰਨੇ ਚਿਰ ਹੋਏ ਜਿਹਨਾਂ ਦੇ ਵਿਆਹ ਨੂੰ? ਇਹਨਾਂ ਦੇ ਵਿਆਹ ਨੂੰ ਤਕਰੀਬਨ ਹੋ ਗਏ ਹੋਣਗੇ 5 ਸਾਲ। ਇੱਥੇ ਰਹਿੰਦੇ ਕਿੰਨੇ ਟਾਈਮ ਜੀ? ਇਹਨੂੰ ਆਪਣੇ ਰਾਜਦੀਪ ਸਿੰਘ ਨੂੰ, ਇਹਨੂੰ ਆਹ 5 ਸਾਲ ਦੀ ਉਮਰ ਦੇ ਜਮਾਈ ਘਰ ਹੀ ਰਹਿੰਦਾ ਇੱਥੇ। ਕਿੰਨੀ ਜ਼ਮੀਨ ਸੀ ਇਹਨਾਂ ਦੀ? ਜ਼ਮੀਨ ਤਕਰੀਬਨ ਪਹਿਲਾਂ 8 ਕਿੱਲੇ ਦੀ ਸ਼ਾਇਦ ਸੁਣ 'ਚ ਆਇਆ ਵੀ 3 ਕਿੱਲੇ ਇਹਨਾਂ ਨੇ ਬਾਏ ਕਰਤੀ ਤੀ, ਵੇਚਤੀ ਤੀ ਕੁਛ ਕਾਰਨਾਂ ਕਰਕੇ, ਆਪਦੇ ਘਰ ਕੋਲ ਵੀ ਲਿੱਤਾ, ਪਹਿਲਾਂ ਘਰ ਇਹਨਾਂ ਦਾ ਉੱਧਰ ਸੀ, ਅਤੇ ਹੁਣ ਇਹਨਾਂ ਲਵੇ 5 ਕਿੱਲੇ ਵਾਂਦੇ ਹੈਗੇ। ਬੱਚਾ ਵੀ? ਨਹੀਂ, ਬੱਚਾ ਕੋਈ ਨਹੀਂ ਸੀ। ਪਿੰਡ 'ਚ ਕੋਈ ਲਾਗ ਟਾਗ? ਨਹੀਂ, ਲਾਗ ਟਾਗ ਸੀ ਸਾਡੇ ਲਵੇ, ਪੰਚਾਇਤ ਲਵੇ, ਇਹੋ ਜਿਹਾ ਕੋਈ ਇਹਨਾਂ ਨੇ ਨਾਲ ਟਾਗ ਵਾਲਾ ਮਸਲਾ ਖੜ ਲਵੇ ਨਹੀਂ ਹੈ, ਨਾ ਹੀ ਕਿਤੇ ਮੀਆਂ ਬੀਵੀ ਦਾ ਆ, ਨਾ ਹੀ ਕਿਤੇ ਬਾਹਰ ਆਇਆ ਜਾਂ ਪ੍ਰਾਹੁਣੇ ਦਾ ਵੀਜ਼ਾ ਕਿਸੇ ਨਾਲ ਲੜ ਪਿਆ। ਹਾਂ, ਰੂੜੇ ਕੇ ਗਲਾ ਪਿੰਡ ਹੈ, ਤਾਂ ਉਹ ਅਸੀਂ ਕਹਿ ਨਹੀਂ ਸਕਦੇ ਉੱਥੇ। ਕੈਮਰੇ ਵੀ ਲੱਗੇ ਸੀ ਉੱਥੇ? ਹਾਂ, ਕੈਮਰੇ ਕੁਮਰੇ ਸਾਰਾ, ਡਿਊਟੀ ਵਗੈਰਾ ਸਭ ਲੈ ਗਏ ਚੱਕ ਕੇ, ਪੂਰੇ ਕੁਛ ਨਹੀਂ ਹੈਗਾ। ਲੱਗਦਾ ਕਿਵੇਂ ਦੀ ਘਟਨਾ ਰਾਜਦੀ ਹੋਈ? ਇਹ ਰਾਜਦੀ ਤਕਰੀਬਨ ਦੇਖੋ, ਪਤਾ ਤਾਂ ਸਾਨੂੰ ਤਾਂ ਸੁਬਹਾ ਲੱਗ ਗਿਆ, ਸੁਬਹਾ ਵੀ ਸਾਨੂੰ ਲੋਕਾਂ ਤੋਂ ਪਤਾ ਲੱਗਿਆ, ਲੋਕਾਂ ਨੇ ਮੈਸੇਜ ਲਾਇਆ ਸਾਨੂੰ, ਅਤੇ ਪੰਚਾਇਤ ਆ ਗਈ, ਪੰਚਾਇਤ ਨੇ ਗੇਟ ਗੂਟ ਖਲਾਇਆ ਅਤੇ ਅੰਦਰ ਗਏ ਅਸੀਂ। ਕੀ ਕਹਿੰਦੇ ਚਾਹੁੰਦੀ ਜਿਹੜਾ ਇਹ ਮਰਡਰ ਹੋਇਆ, ਕਿਸ ਤਰ੍ਹਾਂ ਦਾ? ਇਹ ਬਹੁਤ ਮਾੜਾ ਹੋਇਆ ਜੀ, ਪੜਤਾਲ ਨੇ ਜੋ ਮਰਡਰ, ਸਾਡੇ ਜਿਹੜੇ ਪਿੰਡ ਦੇ ਹਾਲਾਤ ਨੇ ਵੀ ਉਹ ਬਹੁਤ ਹੀ ਗੰਭੀਰ ਬਣ ਰਹੇ ਨੇ, ਵੀ ਇਹ ਮਰਡਰ ਨਿਕਲਣਾ ਚਾਹੀਦਾ, ਕੱਢਣ ਮੁਲਾਜ਼ਮਾਂ ਨੂੰ ਵੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ, ਸਾਡੇ ਨਗਰ ਵੱਲੋਂ ਪੰਚਾਇਤ ਵੱਲੋਂ ਬੇਨਤੀ ਆ ਵੀ ਨਿਕਲਣਾ ਚਾਹੀਦਾ, ਛੇਤੀ ਛੇਤੀ ਨਿਕਲੇ, ਜੋ ਇਹੋ ਜਿਹੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਉਹਨਾਂ ਦੇ ਨੱਥ ਪਾਈ ਜਾਵੇ। ਇਹ ਜਿਹੜਾ ਘਾੜਾ ਪਿੰਡ ਦੇ ਵਿੱਚ ਬਣਿਆ ਹੋਇਆ ਹੈਗਾ, ਵਿਚਾਲਿਆ ਬੁੱਕਲ 'ਚ ਘਰ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਬਾਹਰ ਬਾਹਰ ਨਹੀਂ ਹੈਗਾ ਘਰ, ਠੀਕ ਹੈ ਨਾ? ਜਮਾਂ ਵਿਚਾਲਿਆ ਘਰ, ਸਾਈਡ 'ਤੇ ਇੱਕ ਪਾਸੇ ਅੱਧਾ ਪਿੰਡ ਰਹਿ ਗਿਆ, ਅੱਧਾ ਪਿੰਡ ਇੱਧਰ ਰਹਿ ਗਿਆ, ਵਿਚਾਲੇ ਘਰ ਆ।